ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਬਣਾਵਾਂਗੇ ਜੀ ਅਦਰਕ ਤੇ ਲਸਣ ਦੀ ਕਰੀ ਠੀਕ ਹੈ ਜੀ ਆਹ ਵੇਖੋ ਜੀ ਅਦਰਕ ਤੇ ਲਸਣ ਦੀ ਤੇ ਪਿਆਜ਼ ਦੀ ਕਰੀ ਬਣਾਵਾਂਗੇ ਜੀ ਤੇ ਆਹ ਵੇਖੋ ਆਪਾਂ ਲਏ ਜੀ ਦੋ ਪਿਆਜ਼ ਲਏ ਆ ਤੇ ਆਪਾਂ ਚਾਰ ਲਏ ਆ ਟਮਾਟਰ ਤੇ ਚਾਰ ਗੰਢੀਆਂ ਲਈਆਂ ਆਪਾਂ ਅਦਰਕ ਦੀਆਂ ਤੇ ਆਹ ਜੀ ਤਿੰਨ ਚਾਰ ਆਪਾਂ ਲਏ ਲਸਣ ਦੀਆਂ ਗੰਢੀਆਂ ਉਹ ਵੀ ਮੈਂ ਛਿੱਲ ਕੇ ਤੇ ਆਹ ਹੁਣ ਸਾਰਾ ਸਮਾਨ ਮੈਂ ਧੋ ਲਿਆ ਜੀ ਚੰਗੀ ਤਰ੍ਹਾਂ ਤੇ ਧੋ ਕੇ ਤੇ ਮੈਂ ਪਲੇਟ 'ਚ ਪਾ ਲਿਆ ਆਹ ਲਈਆਂ ਆਪਾਂ ਪੰਜ ਛੇ ਸੱਤ ਮਿਰਚਾਂ ਜੀ ਹਰੀਆਂ ਇਹ ਕੌੜੀਆਂ ਨਹੀਂ ਗਾ ਅਤੇ ਨਾ ਹੀ ਆਪਾਂ ਜ਼ਿਆਦਾ ਵਿੱਚ ਮਿਰਚ ਮਸਾਲਾ ਪਾਉਣਾ ਆ ਅਦਰਕ ਅਤੇ ਲਸਣ ਦੀ ਗ੍ਰੇਵੀ ਵਿੱਚ ਠੀਕ ਹੈ ਜੀ ਅਤੇ ਇਹ ਜੀ ਆਪਾਂ ਹੁਣ ਤੁਹਾਨੂੰ ਦੱਸ ਦਿੱਤੀ ਹੈ ਅਦਰਕ ਅਤੇ ਲਸਣ ਦੇ ਰੈਸਪੀ ਅਤੇ ਆਹ ਦੇਖੋ ਜੀ ਅਦਰਕ ਅਤੇ ਲਸਣ ਦੀ ਤਰੀ ਦੀ ਮਸਾਲੇ ਇਹ ਆਪਾਂ ਲਿਆ ਜੀ ਨਮਕ ਟੇਸਟ ਅਨੁਸਾਰ ਪਾਵਾਂਗੇ ਵਿੱਚ ਇਹ ਲਿਆ ਜੀ ਅੱਧਾ ਚਮਚ ਹਲਦੀ ਦਾ ਅੱਧਾ ਚਮਚ ਲਿਆ ਆਪਾਂ ਦੇਗੀ ਮਿਰਚ ਦਾ ਠੀਕ ਹੈ ਜੀ ਅਤੇ ਇਹ ਅੱਧਾ ਚਮਚ ਲਿਆ ਆਪਾਂ ਜੀ ਧਨੀਏ ਪਾਊਡਰ ਦਾ ਅੱਧਾ ਚਮਚ ਲਿਆ ਸੌਂਫ ਪਾਊਡਰ ਅਤੇ ਅੱਧਾ ਚਮਚ ਲਿਆ ਆਪਾਂ ਗਰਮ ਮਸਾਲਾ ਇਹ ਜੀ ਆਪਾਂ ਲਏ ਆ ਖੜੇ ਮਸਾਲੇ ਤੇਜ ਪੱਤਾ ਦੋ ਤਿੰਨ ਅਤੇ ਇਹ ਆਪਾਂ ਦਾਲਚੀਨੀ ਦੇ ਲਏ ਆ ਟੁਕੜੇ ਦੋ ਇੱਕ ਲਈ ਆ ਮੋਟੀ ਇਲਾਚੀ ਦੋ ਲਈ ਆ ਹਰੀਆਂ ਇਲਾਚੀਆਂ ਦੋ ਲੌਂਗ ਅੱਧਾ ਚਮਚਾ ਜੀਰੇ ਦਾ ਅੱਧਾ ਚਮਚਾ ਦਰਦਰਾ ਕੁੱਟਾ ਹੋਇਆ ਧਨੀਆ ਠੀਕ ਹੈ ਜੀ ਇਹ ਹੋ ਗਏ ਖੜੇ ਮਸਾਲੇ ਆਪਾਂ ਲਾਵਾਂਗੇ ਜੀ ਸਰ੍ਹੋਂ ਦੇ ਤੇਲ ਨੂੰ ਤੜਕਾ ਅਤੇ ਇਹ ਆਪਾਂ ਪਾਣੀ ਲਿਆ ਜੀ ਗ੍ਰੇਵੀ ਵਾਸਤੇ ਅਦਰਕ ਅਤੇ ਲਸਣ ਦੀ ਅਤੇ ਇਹ ਦੇਖੋ ਜੀ ਆਪਾਂ ਹੁਣ ਗੈਸ ਲਾ ਲਈ ਆ ਜੀ ਅਤੇ ਮੇਰਾ ਕੜਾਹੀ ਗਰਮ ਹੋ ਗਈ ਹੈ ਜੀ ਦੇਖੋ ਜੀ ਆਪਣੀ ਕੜਾਹੀ ਗਰਮ ਹੋ ਗਈ ਹੈ ਮੇਰੀ ਅਤੇ ਆਹ ਮੈਂ ਪਾਵਾਂਗੀ ਜੀ ਵਿੱਚ ਦੇਸੀ ਤੇਲ ਸਰ੍ਹੋਂ ਦਾ ਇੱਕ ਕੜਛੀ ਦੇਖੋ ਜੀ ਆਪਾਂ ਤੇਲ ਪਾ ਲਿਆ ਸਰ੍ਹੋਂ ਦਾ ਤਾਂ ਆਪਾਂ ਤੇਲ ਦੇ ਗਰਮ ਹੁੰਦੇ ਹੁੰਦੇ ਆਪਾਂ ਜੀ ਕਰਾਂਗੇ ਅਦਰਕ ਅਤੇ ਲਸਣ ਨੂੰ ਗ੍ਰੈਂਡ ਦੇਖੋ ਜੀ ਆਪਾਂ ਇੱਦਾਂ ਅਦਰਕ ਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟ ਕੇ ਮਿਕਸੀ ਜਾਰ ਵਿੱਚ ਪਾ ਲੈਣਾ ਜੀ ਚੰਗੀ ਤਰ੍ਹਾਂ ਇਹਨਾਂ ਨੂੰ ਬਹੁਤਾ ਬਰੀਕ ਨਹੀਂ ਕਰਨਾ ਦਰਦਰਾ ਹੀ ਬਸ ਇਹਨਾਂ ਨੂੰ ਕਰਨਾ ਆ ਤਾਂ ਬਰੀਕ ਨਹੀਂ ਇਹਦਾ ਬਣਾਉਣਾ ਮਸਾਲਾ ਠੀਕ ਹੈ ਜੀ ਆਪਾਂ ਜੀ ਇਹਨੂੰ ਹੁਣ ਕੱਟ ਕੇ ਦੇਖੋ ਅਤੇ ਇੱਕ ਨਾ ਹੀ ਜੀ ਪਾਉਣਾ ਆਪਾਂ ਅਦਰਕ ਜ਼ਿਆਦਾ ਪੱਕਿਆ ਹੋਇਆ ਅਦਰਕ ਨਹੀਂ ਪਾਉਣਾ ਬਿਲਕੁਲ ਤਾਜ਼ਾ ਲਿਆ ਕੇ ਫਿਰ ਅਦਰਕ ਪਾਉਣਾ ਵਿੱਚ ਕਹਿੰਦਾ ਪੂਲਾ ਪੂਲਾ ਅਦਰਕ ਲਿਆ ਕੇ ਪਾਉਣਾ ਦੇਖੋ ਜੀ ਆਪਾਂ ਹੁਣ ਨਾਲ ਹੀ ਪਾ ਲੈਣਾ ਛਿੱਲਿਆ ਹੋਇਆ ਲਸਣ ਚਾਰ ਗੰਢੀਆਂ ਲਈਆਂ ਮੈਂ ਅਤੇ ਚਾਰੇ ਗੰਢੀਆਂ ਮੈਂ ਛਿੱਲ ਗਈਆਂ ਚੰਗੀ ਤਰ੍ਹਾਂ ਧੋ ਕੇ ਅਤੇ ਮੇਨ ਕੰਮ ਆ ਜੀ ਅਦਰਕ ਅਤੇ ਲਸਣ ਦਾ ਤਰੀ ਦਾ ਜਿਹੜੀ ਬਣਾਉਣੀ ਆ ਆਪਾਂ ਠੀਕ ਹੈ ਜੀ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਗ੍ਰੈਂਡ ਕਰਾਂਗੇ ਜੀ ਅਦਰਕ ਅਤੇ ਲਸਣ ਨੂੰ ਇਕੱਲਾ ਗ੍ਰੈਂਡ ਕਰਨਾ ਉਹ ਆਪਾਂ ਭੁੰਨਾਂਗੇ ਹੌਲੀ ਹੌਲੀ ਅਤੇ ਬਾਅਦ 'ਚ ਆਪਾਂ ਪਿਆਜ਼ ਕਰਨਾ ਜੀ ਚਲੋ ਜੀ ਮੈਂ ਤੁਹਾਨੂੰ ਕਰਕੇ ਫਿਰ ਦੱਸਦੀ ਅਦਰਕ ਅਤੇ ਲਸਣ ਨੂੰ ਗ੍ਰੈਂਡ ਕਰ ਲਿਆ ਜੀ ਇਹਨੂੰ ਬਹੁਤਾ ਨਹੀਂ ਬਰੀਕ ਨਹੀਂ ਪੀਣਾ ਥੋੜ੍ਹਾ ਦਰਦਰਾ ਜਿਹਾ ਪੀਣਾ ਠੀਕ ਹੈ ਜੀ ਅਤੇ ਇਹ ਵੇਖੋ ਜੀ ਆਪਾਂ ਹੁਣ ਕਰਕੇ ਮੈਂ ਕੌਲੀ 'ਚ ਪਾ ਲਿਆ ਮੈਂ ਹੁਣ ਪਹਿਲੇ ਪਾਵਾਂਗੀ ਜੀ ਖੜੇ ਮਸਾਲੇ ਦੇਖੋ ਜੀ ਆਪਾਂ ਤੇਜ ਪੱਤਾ ਪਾ ਲਿਆ ਇਹ ਦੋ ਟੁਕੜੇ ਪਾਏ ਦਾਲਚੀਨੀ ਦੇ ਇਹ ਦੇਖੋ ਜੀ ਆਪਾਂ ਮੋਟੀ ਇਲਾਚੀ ਪਾ ਦਿੱਤੀ ਹੈ ਦੋ ਹਰੀਆਂ ਇਲਾਚੀਆਂ ਦੋ ਲੌਂਗ ਇੱਕ ਚਮਚ ਜੀਰੇ ਦਾ ਇੱਕ ਚਮਚ ਦਰਦਰਾ ਕੁੱਟਿਆ ਹੋਇਆ ਧਨੀਆ ਸੁੱਕਾ ਆਪਾਂ ਜੀ ਹੁਣ ਇਹਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਇਹਨੂੰ ਪਕਾਵਾਂਗੇ ਇਹਨਾਂ ਨੂੰ ਖੜੇ ਮਸਾਲਿਆਂ ਨੂੰ ਜੀ ਅਦਰਕ ਅਤੇ ਲਸਣ ਦੀ ਤਰੀ ਵਿੱਚ ਮੈਂ ਖੜੇ ਮਸਾਲੇ ਤਾਂ ਪਾਏ ਆ ਵੀ ਇਹ ਹੁਣ ਸਰਦੀਆਂ ਵਿੱਚ ਲੋਕਾਂ ਨੂੰ ਜ਼ੁਕਾਮ ਖਾਂਸੀ ਬੁਖਾਰ ਹੋਇਆ ਹੁੰਦਾ ਆ ਅਤੇ ਇਹ ਜੀ ਲਸਣ ਅਤੇ ਅਦਰਕ ਦੀ ਕੜੀ ਜਿਹੜੀ ਆ ਬਹੁਤ ਇਹਦਾ ਫਾਇਦਾ ਹੁੰਦਾ ਆ ਖਾਂਸੀ ਜ਼ੁਕਾਮ ਵਿੱਚ ਬੁਖਾਰ ਵਿੱਚ ਅੱਜ ਕੱਲ੍ਹ ਖਾਣ ਦਾ ਜੋ ਵੀ ਸਰੀਰ ਟੁੱਟਦਾ ਭੱਜਾ ਭੱਜਦਾ ਆ ਜੀ ਅਤੇ ਇਹ ਤੁਸੀਂ ਬੜੇ ਵਧੀਆ ਤਰੀਕੇ ਨਾਲ ਅਦਰਕ ਅਤੇ ਲਸਣ ਦੀ ਤਰੀ ਬਣਾਓ ਅਤੇ ਖਾਇਓ ਜੀ ਅਤੇ ਖਾ ਕੇ ਤਾਂ ਫਿਰ ਮੈਨੂੰ ਕਮੈਂਟ ਕਰਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਆ ਹੁਣ ਮੈਂ ਜੀ ਆਹ ਦੇਖੋ ਜੀ ਮੇਰੇ ਖੜੇ ਮਸਾਲੇ ਪੁੱਜ ਗਏ ਆ ਜੀ ਆਪਾਂ ਹੁਣ ਜੀ ਪਹਿਲੇ ਨੰਬਰ 'ਤੇ ਪਾਵਾਂਗੇ ਗੈਸ ਬਿਲਕੁਲ ਲੋਅ ਫਲੇਮ 'ਤੇ ਕਰ ਲੈਣੀ ਹੈ ਕਿਉਂਕਿ ਜੀ ਆਪਾਂ ਇਹ ਅਦਰਕ ਅਤੇ ਲਸਣ
ਘੱਟ ਗੈਸ ਤੇ ਪਕਾਉਣਾ ਹੈ। ਜੇ ਆਪਾਂ ਤੇਜ਼ ਗੈਸ ਤੇ ਬਸ ਸੜ ਜਾਏਗਾ ਤੇ ਇਹਦੀ ਸਮੈਲ ਹੋਏਗੀ ਪਰ ਤਰੀ ਨਹੀਂ ਸਵਾਦ ਬਣੇਗੀ। ਠੀਕ ਹੈ ਜੀ, ਆਪਾਂ ਜੇ ਇਹਨੂੰ ਹੁਣ ਆਰਾਮ ਨਾਲ ਪਕਾਉਣਾ ਹੌਲੀ ਹੌਲੀ, ਕਿਉਂਕਿ ਜਿਹੜਾ ਸਾਡਾ ਅਦਰਕ ਅਤੇ ਲਸਣ ਦੇ ਮਸਾਲੇ ਦਾ ਫਲੇਵਰ ਸਾਰੀ ਗਰੇਵੀ ਵਿੱਚ ਆਏਗਾ ਜੀ ਵਧੀਆ ਤਰੀਕੇ ਨਾਲ। ਆਪਾਂ ਇਹਨੂੰ ਆਰਾਮ ਨਾਲ ਪਕਾਉਣਾ ਜੀ, ਕਾਹਲੀ ਨਹੀਂ ਕਰਨੀ। ਕਈ ਭੈਣਾਂ ਹੈ ਬਸ ਕੜਛੀ ਘੁਮਾ ਕੇ ਅਤੇ ਚਲੋ ਤੜਕਾ ਹੋ ਗਿਆ। ਆਪਾਂ ਇੱਦਾਂ ਨਹੀਂ ਤੜਕਾ ਕਰਨਾ, ਤੜਕਾ ਆਰਾਮ ਨਾਲ ਭੁੰਨਣਾ ਜੀ। ਇਹਨੂੰ ਆਪਾਂ ਜੀ ਹੱਥ ਨਾਲ ਚੰਗੀ ਤਰ੍ਹਾਂ ਪਾ ਲਾਂਗੇ, ਆਰਾਮ ਨਾਲ ਇਹਨੂੰ ਪਕਾਵਾਂਗੇ ਜੀ ਤੜਕੇ ਨੂੰ। ਇਹ ਦੇਖੋ ਜੀ ਆਪਣਾ ਹੁਣ 10 ਕੁ ਮਿੰਟ ਲੱਗਣੇ ਇਹਨੂੰ ਪਕਾਉਂਦਿਆਂ, ਕਿਉਂਕਿ ਆਪਾਂ ਲੋ ਫਲੇਮ 'ਤੇ ਇਹਨੂੰ ਪਕਾਉਣਾ ਸਾਰੇ ਤੜਕੇ। ਚਲੋ ਜੀ ਆਪਾਂ ਤੜਕਾ ਅਦਰਕ ਅਤੇ ਲਸਣ ਭੁੱਜਦੇ ਭੁੱਜਦੇ ਆਪਾਂ ਜੀ ਕੱਟ ਲਈਏ ਹੁਣ ਪਿਆਜ਼। ਦੇਖੋ ਜੀ ਆਪਣਾ ਅਦਰਕ ਅਤੇ ਲਸਣ ਬਿਲਕੁਲ ਵਧੀਆ ਤਰੀਕੇ ਨਾਲ ਭੁੱਜ ਗਿਆ ਜੀ। ਇਹਨੂੰ ਬਹੁਤਾ ਸਾੜਨਾ ਨਹੀਂ ਇਹਨੂੰ, ਇਹਨੂੰ ਸਿਰਫ ਆਪਾਂ ਲਾਈਟ ਬਰਾਊਨ ਜਿਹਾ ਕਰਨਾ ਹੈ ਪੂਰਾ ਜਿਹਾ। ਠੀਕ ਹੈ ਜੀ, ਇਹ ਦੇਖੋ ਜੀ ਆਪਾਂ ਹੁਣ ਪਾਵਾਂਗੇ ਨਾਲ ਹੀ ਪਿਆਜ਼। ਇਹ ਦੋ ਪਿਆਜ਼ ਜੀ, ਦੋ ਪਿਆਜ਼ ਆਪਾਂ ਹੁਣ ਨਾਲ ਹੀ ਇਹਨੂੰ ਵਿੱਚ ਬਰਾਊਨ ਕਰਾਂਗੇ ਤੜਕੇ ਵਿੱਚ, ਭੁੰਨਾਂਗੇ ਚੰਗੀ ਤਰ੍ਹਾਂ। ਪਿਆਜ਼ ਭੁੰਨਣ ਨੂੰ ਜੀ 5 ਕੁ ਮਿੰਟ ਲੱਗਣੇ ਆ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ। ਦੇਖੋ ਜੀ ਆਪਣਾ ਮਸਾਲਾ ਬਹੁਤ ਹੀ ਵਧੀਆ ਤਰੀਕੇ ਨਾਲ ਭੁੱਜ ਗਿਆ ਜੀ। ਅਤੇ ਇਹਨੂੰ ਜੀ ਮੈਂ ਵਾਰ ਵਾਰ ਤੁਹਾਨੂੰ ਕਹਿੰਦੀ ਹਾਂ ਕਿ ਇਹਨੂੰ ਮਸਾਲੇ ਨੂੰ ਬਿਲਕੁਲ ਆਰਾਮ ਨਾਲ ਭੁੰਨਣਾ ਆ, ਅਤੇ ਜਿਹਦੇ ਤੱਕ ਇਹਦੀ ਖੁਸ਼ਬੂ ਆਏ ਵਧੀਆ ਤਰੀਕੇ ਨਾਲ, ਕਿਉਂਕਿ ਅਸੀਂ ਇਹਦੀ ਗਰੇਵੀ ਬਣਾਉਣੀ ਆ ਜਿਹੜੀ ਸਾਡੀ ਸਾਰੀ ਗਰੇਵੀ ਵਿੱਚ ਲਸਣ ਅਤੇ ਅਦਰਕ ਦੀ ਖੁਸ਼ਬੂ ਰਹੇ ਅਤੇ ਨਾਲ ਹੀ ਟੇਸਟ ਵੀ ਇਹਦਾ ਵਿੱਚ ਆਉਂਦਾ ਰਹੇ ਵਧੀਆ ਤਰੀਕੇ ਨਾਲ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਕਾਲੀ ਨਾਲ ਸਾੜਾਂਗੇ ਅਦਰਕ ਅਤੇ ਲਸਣ 'ਚ ਤਾਂ ਸੜੇ ਦੀ ਸਮੈਲ ਆਏਗੀ ਸਾਡੇ ਗਰੇਵੀ ਦੇ ਵਿੱਚੋਂ, ਇਸ ਕਰਕੇ ਇਹਨੂੰ ਬੜੇ ਪਿਆਰ ਨਾਲ ਹੀ ਭੁੰਨਣਾ ਆ ਹੌਲੀ ਹੌਲੀ ਕਰਕੇ। ਆਹ ਦੇਖੋ ਜੀ ਮੇਰਾ ਹੁਣ ਮਸਾਲਾ ਤੁਸੀਂ ਦੇਖ ਹੀ ਲਓ ਕਿੱਦਾਂ ਵਧੀਆ ਹੋ ਗਿਆ, ਬਰਾਊਨ ਕਲਰ ਆ ਗਿਆ ਬਿਲਕੁਲ ਲਾਈਟ ਜਿਹਾ। ਠੀਕ ਹੈ ਜੀ, ਆਪਾਂ ਹੁਣ ਜੀ ਪਾਵਾਂਗੇ ਵਿੱਚ ਮਸਾਲੇ। ਆਹ ਦੇਖੋ ਜੀ ਆਪਾਂ ਟੇਸਟ ਅਨੁਸਾਰ ਪਾਵਾਂਗੇ ਜੀ ਨਮਕ, ਇਹਦੀ ਛੋਟਾ ਚਮਚਾ ਮੈਂ 2 ਚਮਚ ਪਾਇਆ, ਤੁਸੀਂ ਆਪਣੇ ਟਾਈਮ ਦੇ ਹਿਸਾਬ ਨਾਲ ਪਾ ਲੈਣੇ ਜੀ। ਇਹ ਦੇਖੋ ਜੀ ਅੱਧਾ ਚਮਚ ਹਲਦੀ ਦਾ ਅਤੇ ਅੱਧਾ ਚਮਚ ਇਹ ਮੈਂ ਲਈ ਹੈ ਜੀ ਡੇਗੀ ਮਿਰਚ ਕਲਰ ਵਾਸਤੇ, ਅਤੇ ਬਾਕੀ ਜੀ ਮੈਂ ਹਰੀ ਮਿਰਚ ਪਾਈ ਆ ਵਿੱਚ। ਆਪਾਂ ਮਿਰਚ ਤੇਜ਼ ਨਹੀਂ ਇਹਦੇ 'ਚ ਰੱਖਣੀ, ਕਿਉਂਕਿ ਇਹ ਸਾਡਾ ਜਿਹੜਾ ਅਦਰਕ ਹੈ ਇਹ ਵੀ ਤੇਜ਼ ਹੁੰਦਾ, ਇਹ 'ਚ ਵੀ ਮਿਰਚ ਹੁੰਦੀ ਆ ਅਤੇ ਸਾਡੇ ਲਸਣ ਵਿੱਚ ਵੀ ਮਿਰਚ ਹੁੰਦੀ ਆ ਜੀ, ਇਸ ਕਰਕੇ ਆਪਾਂ ਬੱਚਿਆਂ ਨੇ ਵੀ ਖਾਣੀ ਹੁੰਦੀ ਆ। ਅਤੇ ਇਹ ਜੀ ਮੇਰੇ ਬੱਚਿਆਂ ਦੀ ਡਿਮਾਂਡ 'ਤੇ ਮੈਂ ਆਪਣੇ ਬੱਚਿਆਂ ਦੀ ਡਿਮਾਂਡ 'ਤੇ ਬਣਾ ਰਹੀ ਹਾਂ, ਕਿਉਂਕਿ ਉਹਨਾਂ ਨੂੰ ਬਹੁਤ ਪਸੰਦ ਆ ਮੇਰੇ ਬੱਚਿਆਂ ਨੂੰ ਇਹ ਅਦਰਕ ਅਤੇ ਲਸਣ ਦੀ ਗਰੇਵੀ, ਕਿਉਂਕਿ ਇਹ ਬਹੁਤ ਵਧੀਆ ਜੀ ਖਾਣ ਵਿੱਚ, ਸਿਹਤ ਵਾਸਤੇ ਬਹੁਤ ਵਧੀਆ। ਹਫ਼ਤੇ 'ਚ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਆ ਕਰੋ ਤੁਸੀਂ ਵੀ, ਇਹਦੇ ਨਾਲ ਖਾਂਸੀ ਜ਼ੁਕਾਮ ਬੁਖਾਰ ਮਾੜਾ ਮੋਟਾ ਸਰੀਰ ਟੁੱਟਦਾ ਭੱਜਦਾ ਸਭ ਠੀਕ ਹੋ ਜਾਂਦਾ ਜੀ। ਇਹ ਦੇਖੋ ਜੀ ਆਪਾਂ ਹੁਣ ਚੰਗੀ ਤਰ੍ਹਾਂ ਹਲਦੀ ਨੂੰ ਪਕਾ ਲਿਆ ਵਿੱਚ ਤੜਕੇ ਦੇ। ਠੀਕ ਹੈ ਜੀ, ਆਪਾਂ ਜੀ ਪਾਵਾਂਗੇ 1 ਚਮਚ ਲਿਆ ਜੀ ਸੌਂਫ ਪਾਊਡਰ, 1 ਚਮਚ ਲਿਆ ਗਰਮ ਮਸਾਲਾ, 1 ਚਮਚ ਲਿਆ ਆਪਾਂ ਧਨੀਆ ਪਾਊਡਰ। ਦੇਖੋ ਜੀ ਆਪਾਂ ਹੁਣ ਚੰਗੀ ਤਰ੍ਹਾਂ ਵਿੱਚ ਰਲਾਵਾਂਗੇ, ਫਿਰ ਲਾ ਕੇ ਫਿਰ ਆਪਾਂ ਜੀ ਨਾਲ ਹੀ ਪਾਵਾਂਗੇ ਟਮਾਟਰ ਅਤੇ ਹਰੀ ਮਿਰਚ। ਇਹ ਜੀ ਮੈਂ ਗ੍ਰੈਂਡ ਕਰ ਲਈ 4 ਟਮਾਟਰ ਸੀ, ਹੁਣ ਜੇ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਵਿੱਚ ਪਕਾਵਾਂਗੇ, ਕਿਉਂਕਿ ਟਮਾਟਰ ਜਿਹੜੇ ਆ ਚੰਗੀ ਤਰ੍ਹਾਂ ਪੱਕ ਜਾਣਗੇ, ਇਹਨਾਂ ਦੀ ਜਿਹੜੀ ਖਟਿਆਸ ਆ ਉਹ ਵਿੱਚ ਹੋ ਜੂਗੀ ਜੀ, ਤੜਕੇ 'ਚ ਭੁੱਜ ਜਾਊਗੀ। ਇਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਤੜਕੇ ਨੂੰ ਪਕਾਵਾਂਗੇ ਹੁਣ ਟਮਾਟਰ ਪਾ। ਦੇਖੋ ਜੀ ਆਪਾਂ ਹੁਣ ਟਮਾਟਰ ਪਾ ਦਿੱਤੇ ਵਿੱਚ, ਹੁਣ ਆਪਾਂ ਇਹਨੂੰ 5 ਕੁ ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਜੀ ਲੋ ਫਲੇਮ 'ਤੇ। ਠੀਕ ਹੈ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਢੱਕ ਕੇ। ਦੇਖੋ ਜੀ ਆਪਣਾ ਤੜਕਾ ਬਹੁਤ ਹੀ ਵਧੀਆ ਤਰੀਕੇ ਨਾਲ ਜੀ ਪੱਕ ਗਿਆ ਹੈ। ਠੀਕ ਹੈ ਜੀ, ਅਤੇ ਆਪਾਂ ਜੀ ਹੁਣ ਪਾਵਾਂਗੇ ਵਿੱਚ ਥੋੜ੍ਹੀ ਜਿਹੀ ਹਿੰਗ ਪਾਵਾਂਗੇ 1 ਚੁਟਕੀ, ਕਿਉਂਕਿ ਇਹ ਹਿੰਗ ਜਿਹੜੀ ਹੁੰਦੀ ਹੈ ਨਾ ਇਹ ਵਧੀਆ ਹੁੰਦੀ ਹੈ ਜੀ ਗਰੇਵੀ 'ਚ ਪਾਉਣੀ ਚਾਹੀਦੀ ਹੈ। ਦੇਖੋ ਆਪਾਂ ਨਾਲ ਹੀ ਪਾਵਾਂਗੇ ਜੀ ਧਨੀਆ ਕੱਟਿਆ ਹੋਇਆ।
देखो जी अपना धनिया भी चंगी तरह बिच पका लिया जी। ठीक है जी, आप हम पावे जी ग्रेवी के हिसाब न अदरक तो लसन की करी के हिसाब ना आप पावे बिच जी पानी। ठीक है जी, भाई थोड़ी जी गैस हम तेज कर देंगे। लो जी आप हूँ अदरक तो लसन की तरी ग्रेवी के पाइए जी पानी। वधिया किस तरीके ने ग्रेवी बनाई है जी तरी है। देखो जी मैं छोटा जग मैं जी पानी का पाता बिच। देखो जी आप हूँ यदि वधिया तरीके ने तरी बनानी है जी अदरक तो लसन की। देखो किड्डी वधिया बनी है जी। देखो जी मैं अपनी फैमिली के हिसाब ना जी बना ली है जी, तो तुम भी अपनी फैमिली के हिसाब ना बना लैनी वधिया तरीके ना बनाओ बनाए जी तो वधिया बनेगी। ठीक है जी, तो जी हफ्ते में अदरक तो लसन की तरी जरूर खानी चाहिए है क्योंकि ये साड़ी सेहत वास्ते बहुत चंगी है। मैं तुम्हें बार बार कह रही हूँ भी खा के देखो, तो जो भी तुहाडे खांसी जुकाम बुखार ज शरीर टुटदा भज्जा इतना बिल्कुल ठीक हो जाएगा जी अदरक तो लसन की तरी खाना। लो जी मैं हम तुम्हें ये तरी चंगी तरह वधिया तरीके ना जी अदरक तो लसन की बनती है, फिर मैं उस तो बाद मैं तुम्हें दसदी हाँ जी। हम मैं ढक के इनू चंगी तरह पका लो। देखो जी अपनी अदरक तो लसन की ग्रेवी बन के जी तैयार हो गई है जी। हाँ देखो कि वधिया तरीके बनी है जी। हाँ देखो जी कि वधिया तरीके मेरी अदरक तो लसन की ग्रेवी बनी है जी। हाँ देखो लो जी हूँ आप गैस करिए बंद। डूंगे च पाइए जी। देखो जी मैं अदरक तो लसन की ग्रेवी बना के जी तो तरी बना के जी तू पंजाबी स्टाइल बना के तुम मैं दसती है जी। तो तुम मेरी भैन ने इदा ही बनानी है जी। तो जी एक हफ्ते हफ्ते में एक बार जरूर बना के बच्चे दया करो जी। ठीक है जी, तो ये जी जी अदरक तो लसन तो प्याज की ग्रेवी है ये बच्चों वास्ते बहुत फायदे में है जी। ये जी जो भी बच्चे भी खा सकते हैं, सियाने भी खा सकते हैं, बजुर्ग भी खा सकते हैं जी। ये जी जो भी तू खांसी जुकाम बुखार जां उदा भी शरीर टुटदा भजदा हो अदरक ते लसन की ग्रेवी बनाओ ते खाओ वधिया तरीके ने बनाओ ते खाओ जी। ते खा के ते फिर मैनू कमेंट करके दस्सिओ जी तुहानू कि किदां दी लगी है। सारिया सब्जियां नू तुसीं भुल जाओगे, साग सब्जियां सारिया सब्जियां नू भुल जाओगे कि है तुसीं कहोगे भी अहीं अदरक ते लसन की तरी हफ्ते च एक वारी जरूर खानी है जी। ठीक है जी, तो तुम जी मैं तो अपनी फैमिली के हिसाब ना जी मेरे बच्चों ने मैं मेरे बच्चे खाते हैं तो मैं ट्राई की है तो इस करके मैं तुम्हें भी बना के अपन भैन ने शेयर की है जी। ठीक है जी, तो जी अदरक तो लसन की तरी जी है ये तुम खा बनाए तो खाओ तो मैं कमेंट करके दस्यो कि लगी है तुम। ठीक है जी, तो मैं तो जी बना के अदरक लसन की तरी ते सारे ने शेयर करती है अपन भैन तो तुम भी इदा ही बनानी है तो बना के खाओ जी। तो मेरी वीडियो में सारे शेयर करो ना ही मेरे चैनल में सबसक्राइब करो जी, वीडियो में लाइक तो शेयर भी बद तो बद करो जी। धन्यवाद, कल फिर मिलेंगे नवी वीडियो नाल नवी रेसिपी नाल। सत श्री अकाल जी।